मज़ीद इस तरह की वीडियो देखने के लिए हमारे जानी बेस्ट चैनल को सब्सक्राइब करें और बेल आइकन को प्रेस करें ताकि मज़ीद इस तरह की वीडियो की नोटिफिकेशन आपको टाइम पर मिलती रहे। बिस्मिल्लाहिर्रहमानिर्रहीम, अस्सलाम वालेकुम प्यारे दोस्तों, मेरा नाम है आतिफ शहजाद, आप देख रहे हो जानी बेस्ट चैनल। दोस्तों जी 20 फरवरी 2024 दिन है जी मंगल का, खड़े इस वक्त हम दोस्तों जी मियांवाल रांझा की लोकेशन पे, रांझा डेयरी फार्म। और आज माशाल्लाह जी एक बार फिर से आपके लिए एक रिकॉर्ड तोड़ वीडियो होने वाली है। जो मेन लोकेशन है वो कह सकते हैं कि कुटियाला शेखा से मियांवाल रांझा रोड, सालम इंटरचेंज से तकरीबन 30 किलोमीटर का फासला है मंडी बाबदीन गुजरात रोड के ऊपर। कुटियाला शेखा स्टॉप आता है, वहां से आपने इंटर होके मियांवाल रांझा पूछ लेना है, मियांवाल रांझा रोड। मियांवाल रांझा गांव में नहीं जाना, पिंड में बस्ती में नहीं जाना, उस रोड के ऊपर निकलना और 3-4 किलोमीटर आगे रांझा डेयरी फार्म है। लोकेशन आपको दोस्त मोहम्मद साहब का नंबर स्क्रीन के ऊपर मिल जाएगी और खूबसूरत ही रहे। माशाल्लाह जी आज प्योर क्वालिटी एच एफ ब्रीड, हल्की पुल्की क्रॉस टचिंग माशाल्लाह जी फ्रीजियन चोलिस्तानी, एक माशाल्लाह जी नायाब तोहफा जेड़े मेरे दोस्त भरा माशाल्लाह जी शौक रखते हैं। दोस्त मोहम्मद साहब इस मैदान च इंटर होए ते चैलेंज कबूल किया है गिरलैंडो गां दा। माशाल्लाह जी आज तुहाडे सामने खलोती है पूरी शहजादी है, माशाल्लाह जी ब्रीड म्यार की है। चाचे को पूछा गया पूरी डिटेल लांगे। अस्सलाम वालेकुम। वालेकुम अस्सलाम, शुक्र अल्लाह पाक दा। माशाल्लाह सब तो पहलो पिछलियां तकरीबन कोई 4-5 वीडियो बल्कि ज्यादा हो गए, तो 2 महीने हो गए ने राउंड अबाउट, कोई 8 वीडियो लग चुकी हैं जिन्हां च मैं वेख रहा जो इंटर हो ना एक माशाल्लाह दिली खुशी होंगी है जानवर वेख के। सब तो पहले के ब्रीड चंगी, म्यार चंगा, रेट मकबूल इंशाल्लाह ताला उस तां ही गक्की भी बनती है ना। मकबूल रेट होवे असल विच जेड़ा जानवर है वो अच्छा होवे, मकबूल रेट होवे तो हर बंदा उहदा खरीदार बन जांदा। जानवर अच्छा होवे ते उहदा रेट ज्यादा होवे ते मुड़ अगला बंदा। माशाल्लाह पिछली बारी लाइयां शहजादियां कद का लाइयां या पंजे वे जिंदाबाद सामने देख भी नहीं जिंदाबाद। इहदा मतलब है अज कितनियां लाणियां? अज 4 जी। चैनल नवे सब्सक्राइब नहीं करके बेल साडी कोशिश है तुहानू माल विखाउणा, डिटेल बकोल मालक दे तुहाडे तक पहुंचाउणा जिहड़ी साडी जिम्मेदारी है। बाकी तुहाडी जिम्मेदारी यह बनती है तुसीं मौके ते आओ, अपना जानवर वेखो, चैकआउट करो, तसली करो, सुइयां नूं चुवाई करो, गमणा दे थण पास करो, ओके करो, चला घुमा फिरा के तुसीं ओके करके लै जाओ ते इंशाल्लाह ताला म्यार क्वालिटी ब्रीड किवें दी अज वीडियो च विखावांगे। चलते पहले नंबर की गए। बिस्मिल्लाहिर्रहमानिर्रहीम, दोस्तों जी पहला जानवर स्कीम के ऊपर आप दोस्तों के सामने रांझा डेयरी फार्म। और माशाल्लाह जी आज पहली तो लग के एंड तक टोटल सिर्फ हीरे ने 4 गावां विखावांगे, लेकिन उम्मीद करना तुहानू वीडियो पसंद आएगी क्योंकि अंकल दोस्त मोहम्मद साहब का इको मोटिव है ब्रीड लियानी है तो चंगी तो चंगी लियानी है तो पिछली नालों भी वध के लियानी है। वेखो पिछली वीडियो तुसीं वेखी है क्रॉस जानवर उहदे च भी आए सन, पर अज आले क्रॉस ने यह मझ वाला काला थन लगे है, खूबसूरत खिले ने, वंडा चंगिया ने, गां का लैग स्कोर अच्छा है, फिर विच चोलिस्तानी का क्रॉस है फ्रीजियन के नाल ते अडर काटल है। यह जी चीज़ा ने ना एक जानवर दियाँ तुम जरूर वेख्या करो जो भी किसी जगह तो भी जानवर खरीद रहे हो। दूजी गल स्ट्रेट बॉडी है, कोई धुनी नहीं, कोई झालर नहीं और जैनवन मोनी चीज़ है। वेखो जरा बहुत ही प्यारे फेस नाल, गर्मी शर्मी चलन वाली जी चलन वाली है, पक्की चलन वाली पक्की। कदन की सूई है? चीज चेक करो ना एक बार कैसी है। माशाल्लाह सोहना लिबास, खूबसूरत, थोड़ा जा काबू करके, थोड़ा काबू करके। कितना है इस टाइम? थोड़े पीछे करना, थोड़े पीछे कर, खुली करके। 22 लीटर चुवाई कर ले। वेखो जी गल वाजिया हो गई, कोई भरा दोस्त भी आके चुवाइया करना चाहे दोवां टैमां दी आके चुवाई कर ले 20+ दी। हुण 21, 22, 23 ये हो सकता है, 20 भी हो सकता है, लेकिन 20 लीटर जेड़ा ना दोवां टाइमां दा नहीं इंशाल्लाह पक्का चुवा ले। गां जेड़ी है नस्ल दी जां इहदा कद बहुत वो 30 लीटर नु भी क्रॉस करे दी ना,
मोहब्बत जायज ही है जी कोई प्यार दियां गल्लां रंग साहब फाइनल फाइनल इको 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 कोई बार्गेनिंग नहीं फाइनल फाइनल जानवर नंबर दो स्क्रीन दोस्तों जी रांझा डेयरी फार्म जानवर नंबर दो स्क्रीन उत्ते साहमणे और यंग बलड ते फोकस ओ ब्रा दोस्त जेड़े पहला दे स्क्रीन वेखो कद हाइट गा मनांदी दूजे ने मैं क्लियर गल करांगा जितने कोल ब्रीड है बॉडी स्ट्रक्चर है कि दूजन गा हो सकती है लेकिन बकोल रांझा साहब दे कि वैण मेरी पैलन है दंदों मूहों की है इतों अंदाजा हो जाता क्योंकि जिस टाइम दंद पता लग जाते ना किन्ने ने फिर पता लग जाता कि वैण किस हिसाब से थोड़ी जी करके खिला सुना इतने खिला एक बार खिलाओ दे बड़े प्या बस बस राज साहब खिलाओ देखो जी पहले तो पूरी वैण थोड़े सामने आ रांझा साहब नाल खलोते वैण का कद वेखो दूजे नंबर के उत्ते स्ट्रेट बॉडी चैक करो क्रॉस है और हल्का फुल्का है जिहड़ा भी जानवर पाकिस्तान की जम पल च होंदा है वह क्रॉस ब्रीड जरूर होंदा है भावें गां जिहड़ी भी चंगी है सिमन लगे है चंगा लेकिन वह फिर भी क्रॉस च आंदी और यह भी गां क्रॉस च है गर्मी शर्मी चलना नहीं राय साहब दद्दो मूह की है काके खब्बा हथ नक च रख खब्बा हथ सज्जे नाल खोल के खा बड़े प्यार राय साहब चार होने कितने पूरे कीते हैं दोस्तों जी हुण कन्फर्म होया जे चोगी बैठ ते आ कद काट पाछ लै कटोर सुने चार दंद बॉडी स्ट्रक्चर सामने एक बारी परे खिलाना एक बार थोड़ी ए रांझा साहब बस बस खिलाओ दिस यकीन मनो एक बारी ब्रा दोस्त भी देख लैन ये जे पूरे 5-6 दिन लेंदी मिल लगदा है पहला सुआ खिदा खीरी सुई और दूजा ने जेड़ा एडा सोना लिबास है एडी माशाल्लाह जी जगह इते कोल है वेखो ना घट पहलना कोल इंज जावा होदियां ने वेखो ना माशाल्लाह इंज लचक वाला जिस्म ए मोठा ला थान मुंह च चार दंद लेकिन एक नाकस हफ्ते माशाल्लाह बड़ा सोहना जानवर माशाल्लाह जी यंग ब्रीड फोकस ब्रीडा मुठ आले थान फिर बाद हजार जिन्नी भाई एक्सट्रा दें जिन्हें मुक्की बयाना वापस कर दे कई भाई दोस्त कॉल कर रहे होंगे लेकिन कोई फायदा नहीं होंगे तुम जल्दी कॉल कर लो जल्दी मुका लो और जिन्हें पहले ओके कर लेनी है माशाल्लाह उन्होंने जानवर मिल जाना है चलता दोस्तों आज की उड़ी अगली गाय की दोस्तों जी दाना नंबर आ गया 3 ते शकीन ब्रावा ली माशाल्लाह जी इतने वीडियो का शौक एंड हो रहा है एंड क्यों हो रहा है इस तो बाद दाना ते फिर माशाल्लाह जी हैवी वेट ते माशाल्लाह बड़िया
ਸਾਬਾ ਵੈਬਾ ਇਹ ਜਿਹੜਾ ਜਾਨਵਰ ਹੈ ਇਹ ਉਹਨਾਂ ਬਰਾਵਾਂ ਲਈ ਅੱਜ ਗਿਫਟ ਦੇ ਜਿਹੜੇ ਮਾਸ਼ਾਅੱਲਾ ਜੀ ਕਮੈਂਟਸ ਕਰਦੇ ਨੇ ਕਿ ਜਾਨੀ ਬਾਈ ਪਾਕਿਸਤਾਨ ਦੇ ਵਿੱਚ ਕੋਈ ਚੰਗਾ ਕ੍ਰਾਸ ਗਰਲੈਂਡੋ ਕ੍ਰਾਸ ਲੱਭ ਜਾਵੇ ਕੋਈ ਚੰਗੇ ਤਗੜੀ ਜੀ ਵੈੜ ਲੱਭ ਜਾਵੇ ਇਹ ਉਹਨਾਂ ਬਰਾਵਾਂ ਲਈ ਰਾਂਝਾ ਸਾਹਿਬ ਵੈੜ ਲੈ ਕੇ ਆਏ ਰਾਂਝਾ ਸਾਹਿਬ ਪਹਿਲੇ ਤੇ ਮੈਂ ਉਹਦੇ ਗੁਲਿਆਂ ਨੂੰ ਵੇਖ ਕੇ ਤੇ ਉਹਦੇ ਪਾਵਰ ਲੱਥਾਂ ਨਾਲ ਵੇਖ ਕੇ ਗੱਲ ਯਾਦ ਤੇ ਖਿਲਾਰੇ ਕੋਈ ਸਾਵਲ ਉਰੇ ਵੇਖਣ ਦੇ ਵੈੜ ਨੂੰ ਬਸ ਬਸ ਖਲੋੜ ਦੇ ਖਲੋੜ ਦੇ ਰਾਂਝਾ ਸਾਹਿਬ ਸਭ ਤੋਂ ਪਹਿਲਾ ਸਵਾਲ ਜੀ जो तेरे गां लगदी ओदे मुताबिक तू ही दस चल मैं ते तुसी खरीद करन लग्या को नहीं वेखी के रंग खरीद करन लग्या करन लग्या ते साडे बड़े ज़हन काम कीते ने भाई ए की केड़ी नस्ल है की है सारे पर जो तेरे ज़हन विच आंदा भाई सावल ते लै जा सामने दुद्ध जी एक बारी शै वेखो एक बारी आ झालर चेक करो एदा प्रिंट वेखो एक बारी थोड़ी जी आ दुनी टाइप चेक करो अडर दे उत्ते आ दाणे चेक करो ते फैसला ब्रावा दे उत्ते आ के ਰਾਜਾ ਸਾਹਿਬ ਆ ਦਿਨ ਕੀ ਸ਼ਹਿ ਕਿਹੜੀ ਹੈ ਬਰਾ ਵੀ ਫੈਸਲਾ ਆਪ ਹੀ ਕਰ ਲੈ ਸਰੂਰ ਵੇਖਣ ਲਈ ਇੱਥੇ ਖਲੋਣ ਦੇ ਇੱਥੇ ਤਗੜੀ ਤਗੜੀ ਖਲੋ ਰਾਜਾ ਸਾਹਿਬ ਜੀ ਮਾਸ਼ਾਅੱਲਾ ਸਭ ਤੋਂ ਪਹਿਲੇ ਤੇ ਸਾਰੇ ਵੇਖਣ ਵਾਲੇ ਬਰਾ ਮਾਸ਼ਾਅੱਲਾ ਦਾ ਕਮੈਂਟ ਕਰ ਦਿਓ ਔਰ ਦੁਆ ਕਰੋ ਕਿ ਜਿਹੜੇ ਬਰਾ ਦੇ ਨਸੀਬਾਂ ਚ ਹੋਵੇ ਅੱਲਾ ਪਾਕ ਉਹਨੂੰ ਚੋਣੀ ਪੀਣੀ ਨਸੀਬ ਕਰੇ ਅਜੇ ਤੱਕ ਤੇ ਮਾਸ਼ਾਅੱਲਾ ਵੇਖੋ ਨਾ ਇੱਥੇ ਆਵੇ ਦੀ ਰਾਜਾ ਬਾਈ ਤੱਕ ਤੇ ਨੇ ਜਿਤਨੀ ਜਗ੍ਹਾ ਔਰ ਜਿਹੜਾ ਲਿਬਾਸ ਹੈ ਮੇਰੇ ਖਿਆਲ ਚ ਤੇ ਗੱਬਣ ਚਵਾਈਆਂ ਕਰਾਣੀਆਂ ਇਨਸ਼ਾਅੱਲਾ ਹੈ ਨਾ ਇਹਦੀ ਚੀਜ਼ ਬਿਲਕੁਲ ਨਹੀਂ ਬੜੀ ਨਾਯਾਬ ਜੀ ਚੀਜ਼ ਗਰਮੀ ਸ਼ਰਮੀ ਚ ਵੀ ਚੱਲਣ ਵਾਲੀ ਜੀ ਸਾਰਾ ਕੁਝ ਹੀ ਕਰਨ ਵਾਲੀ ਸਾਰਾ ਕੁਝ ਕਰਨ ਵਾਲੀ ਚੰਗਾ ਜਿਹਾ ਦੁੱਧ ਵੀ ਕਰਨ ਵਾਲੀ ਦੁੱਧ ਵੀ ਚੰਗਾ ਕਰਨ ਉਮੀਦ ਕਿੰਨੀ ਹੈ ਦੁੱਧ ਦੀ ਉਮੀਦ ਹੈ 35 ਲੀਟਰ ਕਰ ਜਾਸੀ ਦੁੱਧ ਦੀ ਸ਼ੈ ਚੰਗੀ ਜੀ ਔਰ ਤੁਹਾਡੇ ਸਾਹਮਣੇ ਆ ਇਹ ਵੀ ਇਹ 33-34 ਚ ਕਰਦੀ ਰਹੀ ਹੈ ਬਿਕੋਜ਼ ਮਾਲਕਾਂ ਦੇ ਮੈਂ ਗੱਲ ਨਹੀਂ ਕਰਦਾ ਜੀ ਅਜੇ ਕਰ ਵੀ ਦੇ ਆ ਪੂਰੀ ਮੇਰਾ ਦਿਲ ਲੈ ਕੇ ਇੱਕ ਵਾਰ ਤੁਸੀਂ ਰੇਟ ਦੇ ਲਓ ਫਿਰ ਉਸ ਤੋਂ ਬਾਅਦ ਕੋਈ ਗੱਲ ਕਰਨੀ ਹੈ कोई ढकी छुपी गल है ही नहीं अच्छा ਉਹ ਗਰਲੈਂਡੋ ਬਾਂਡ ਨਹੀਂ ਜਾਂਦੀ ਅੱਛਾ ਤੁਸੀਂ ਰੇਟ ਦੇ ਉਹਨਾਂ ਅਗਲੀ ਗੱਲ ਫੇਰ ਕਰਨੀ ਹੈ ਰੇਟ ਦਿਓ ਹਾਂ ਜੀ ਲਿਆ ਮੈਂ ਰੇਟ ਦੇਸੋ ਤੇ ਪਤਾ ਲੱਗ ਸੀ ਦੋ ਤੁਸੀਂ ਜਾਨਵਰ ਸਾਹਮਣੇ ਆ ਰਾਏ ਸਭ ਦਿਓ ਰੇਟ ਬਾਸ਼ਾਅੱਲਾ ਤੁਸੀਂ ਰੇਟ ਤਾਂ ਲਾਉਣਾ ਹੀ ਲਾਉਣਾ ਨਾ ਇਹ ਨਹੀਂ ਹੋਣਾ ਕਿ ਤੁਹਾਨੂੰ ਮੈਂ ਆਖਾਂ ਕਿ ਰੇਟ ਛੱਡ ਦਿਓ ਤੇ ਤੁਸੀਂ ਆਖੋ ਜੀ ਠੀਕ ਹੋ ਗਿਆ ਫੋਨ ਵਾਲੀ ਗੱਲ ਇਹ ਨਹੀਂ ਹੋਣੀ ਗੱਲ ਕਰੋ ਪਿਆਰ ਦੀ ਪਿਆਰ ਦੀ ਗੱਲ ਕਰ ਜੀ ਇਹ ਪਿਆਰ ਦੀ ਕਰਨੀ ਬੰਦੀ ਪਹਿਲੀ ਲੱਗੀ ਜਾਂ 6.5 ਜੀ ਸੂਈ ਜੀ ਦੂਜੀ ਗਾਂ ਗੱਬੜ ਪਹਿਲਣ ਵੱਛੀ ਲੱਗੀ 6.5 ਜੀ ਮੈਂ ਤੁਹਾਨੂੰ ਯਾਦ ਕਰਾਂ ਤਾਂ ਸੋਚਦੇ ਪਿਓ ਅੱਛਾ ਇਹ ਗਾਂ ਕਿੰਨੀ ਦੀ ਇਹ ਹੁਣ ਯਾਰਾ ਗਰਲੈਂਡੋ ਦੇ ਆਂਦੇ ਰੇਟ ਬੜੇ ਅੱਛਾ ਆਂਦੇ ਨੇ ਆਂਦੇ ਨੇ ਤੇ ਮੈਨ ਤੇ ਨਹੀਂ ਲੱਗਦਾ ਹੈ ਗਰਲੈਂਡੋ ਤੁਹਾਨੂੰ ਜਾਇਜ਼ ਲੱਭੀ ਹੈ ਜੀ ਸਾਂ ਤੇ ਜਾਇਜ਼ ਹੀ ਲੱਭੀ ਤੇ ਫਿਰ ਜਾਇਜ਼ ਲਾਓ ਨਾ ਲਾ ਲਿਓ ਰੇਟ ਆਪਣਾ ਮਿਆਰ ਕੁਆਲਿਟੀ ਚਾਹੁੰਦੇ ਹੋ ਰਾਂਝਾ ਜਿਹੜੇ ਫਾਰਮ ਨੂੰ ਲੋਕ ਪਸੰਦ ਕਰਨ ਮੁਹੱਬਤਾਂ ਦੇਣ ਪਿਆਰ ਦੇਣ ਬੜੀ ਤਸੱਲੀ ਵਾਲੀ ਗਾਂ ਤੇ ਫਿਰ ਤਸੱਲੀਆਂ ਨਾਲ ਰੇਟ ਦੇ ਦੇ 35 ਲੀਟਰ ਇਹ ਪਿਛਲੇ ਸੂਏ ਵੀ ਦਿੰਦੇ ਰਹੀਏ ਤੇ ਹੁਣ ਤਾਂ ਦੂਜੇ ਸੂਏ ਵਿੱਚ ਮੈਂ 35 ਦੀ ਤੇ ਗਾਰੰਟੀ ਚਾਹਾਂਦਾ ਕਿੰਨੇ ਦਾ ਜਾਨਵਰ ਕਿੰਨੇ ਦਾ ਗੱਲ ਤੁਹਾਡੇ ਤੇ ਮੁੱਕਣੀ ਹੈ 6.5 ਦੀ ਲਾ 6.5 ਦੀ ਲਾ ਬਰਾਵਾਂ ਨੂੰ ਵੀ ਜਿਹੜਾ ਲੈ ਜਾਵੇ ਉਹ ਇੱਕ ਵਾਰੀ ਰਾਂਝਾ ਡੇਰੀ ਫਾਰਮ ਤੇ ਆਵੇ ਉਹ ਆਖੇ ਸਹੀ ਬਸ ਸਾਰਿਆਂ ਨੂੰ ਉੱਥੇ ਜਾਓ ਉੱਥੇ ਰੇਟ ਠੀਕ ਉੱਥੇ ਜਾ ਉੱਥੇ ਰੇਟ ਠੀਕ ਜੇ ਉੱਥੇ ਰੇਟ ਠੀਕ ਨੇ ਤੇ ਫਿਰ ਮੇਰਾ ਦੇ ਲੈ ਪਹਿਲੀਆਂ ਤਰੇਵਾਂ ਦਾ ਇੱਕੋ ਰੇਟ ਨਾ ਕਰ ਦਈਏ ਉਹ ਜ਼ਿਆਤੀ ਬੜੀ ਨੇ ਜ਼ਿਆਤੀ ਹੁਣ ਵੇਖੋ ਤੁਹਾਡੀ ਖਰੀਦ ਤੇ ਮੈਂ ਤੇ ਅੰਦਾਜ਼ਾ ਲਾ ਸਕਦਾ ਤੇਰੇ ਬਰਾ ਖੁਸ਼ ਹੋ ਜਾ ਸਾ ਮਾਸ਼ਾਅੱਲਾ ਫਿਰ ਹੋਰ ਕੀ ਚਾਹੀਦਾ ਚਲੋ ਲਾ ਦੇ ਦੋਸਤੋ ਜੀ ਕਿਸੇ ਬਰਾ ਦੋਸਤ ਨੂੰ ਇਹ ਵੀ ਚੀਜ਼ ਚਾਹੀਦੀ ਹੋਵੇ ਜ਼ਿੰਦਾਬਾਦ ਜੀ ਹੁਣ ਰਾਂਝਾ ਡੇਰੀ ਫਾਰਮ ਦੇ ਉੱਤੇ ਖਲੋਤੇ ਆ ਮਜ਼ਾ ਆ ਗਿਆ ਮਾਸ਼ਾਅੱਲਾ ਜੀ ਇਹ ਜਾਨਵਰ ਵੀ ਕਿਸੇ ਨੂੰ ਪਸੰਦ ਆਵੇ 6,05,000 ਰੁਪਏ ਦੀ ਮਿਲ ਜੇਗੀ ਪਹਿਲੀ 6,50 ਦੂਜੀ 6,50 ਤੀਜੀ 6,50 ਔਰ ਰਾਜਾ ਸਾਹਿਬ ਨੇ ਮਾਸ਼ਾਅੱਲਾ ਜੀ ਅੱਜ 5 ਮਾਰ ਛੱਡੀ ਓਕੇ ਵਾ ਦਿਨ ਅੱਜ 5 ਬਣਾ ਛੱਡੀ ਜੇ 50 ਤੇ 50 ਅੱਜ ਅੱਜ ਪੂਰੀ 5 ਹੋ ਗਈ ਜੇ ਕਿਸੇ ਬਰਾਦ ਉਸ ਨੂੰ ਇਹ ਵੈੜ ਵੀ ਪਸੰਦ ਆਵੇ ਲਾਈਕ ਸ਼ੇਅਰ ਕਮੈਂਟ ਤੁਸੀਂ ਕਰਨਾ ਤੇ ਗਰਲੈਂਡੋ ਦੇ ਸ਼ਕੀਨ ਵੇਖੋ ਬਰੀਡ ਮਿਆਰ ਤੇ ਫੋਕਸ ਕਰਿਆ ਕਰੋ ਦੋ ਦੀ ਥਾਂ ਤੇ ਇੱਕ ਰੱਖੋ ਚੰਗੀ ਰੱਖੋ ਸਾਡਾ ਮੋਟਿਵ ਇਹ ਹੀ ਹੈ ਬਰੀਡ ਤੇ ਆਓ ਚਲਤੇ ਅੱਜ ਕਿਉਂ ਕਿ ਮਾਸ਼ਾਅੱਲਾ ਜੀ ਆਖਰੀ ਗਾਏਗੀ ਮਾਸ਼ਾਅੱਲਾ ਜੀ ਦੋਸਤੋ ਹੁਣ ਆ ਗਈ ਜੇ ਗਾਵਾਂ ਦੀ ਸ਼ਹਜ਼ਾਦੀ ਤੇ ਸ਼ਹਿਨਸ਼ਾਹ ਗਾਵਾਂ ਦਾ ਮਾਸ਼ਾਅੱਲਾ ਖਲੋਣ ਦੇ ਇੱਕ ਵਾਰੀ ਯਾਰ ਬਾਈ ਤੇਰਾ ਨਾਂ ਕੀ ਹੈ ਯਾਰ ਇਮਰਾਨ ਭਾਈ ਇੱਕ ਵਾਰੀ ਗਾਂ ਨੂੰ ਰੋਕਣ ਦੇ ਇੱਕ ਵਾਰੀ ਆਪਣੀ ਜਿਵੇਂ ਖਲੋਂਦੀ ਹੈ ਨਾ ਗਾਂ ਖਲੋਣ ਦੇ ਆਪ ਦਾ ਪਿੱਛੇ ਹੋ ਜਾ ਦੋਸਤੋ ਜੀ ਇੱਕ ਵਾਰੀ ਤੁਸੀਂ ਸ਼ੌਕ ਨਾਲ ਜਾਨਵਰ ਦਾ ਪ੍ਰਿੰਟ ਚੈੱਕ ਕਰੋ ਬੋਡੀ ਸਟਰਕਚਰ ਕਲਰ ਪ੍ਰਿੰਟ ਐਂਡ ਇਮਰਾਨ ਐਂਟੋਨੀ ਇਮਰਾਨ ਸਾਹਿਬ ਐਂਟੋ ਥੋੜਾ ਜਿਹਾ ਮਾੜਾ ਮਾੜਾ ਪਿਆਰ ਨਾਲ ਐ ਸਿੱਧਾ ਸਿੱਧਾ ਤੁਰਦਾ ਚੱਲ ਗਾਂ ਕਿਧਰੇ ਨਹੀਂ ਜਾਏਗੀ ਤੂੰ ਸਕੂਨ ਨਾਲ ਤੁਰੇਗਾ ਗਾਂ ਤੇਰੇ ਮਗਰ ਮਗਰ ਚੱਲੇਗੀ ਮਾਸ਼ਾਅੱਲਾ
ਸ਼ਹਿਜ਼ਾਦੀ ਵੇਖੋ ਇੱਕ ਵਾਰੀ ਇਹ ਜੇ ਪ੍ਰਿੰਟਡ ਚੀਜ਼ਾਂ ਖਲੋਣ ਦੇ ਇਮਰਾਨ ਖਲੋਣ ਦੇ ਵੇਖਣ ਦੇ ਗਾਣ ਲਓ ਜੀ ਮੇਰੇ ਉਹ ਦੋਸਤ ਭਰਾ ਜਿਹੜੇ ਬਰੀਡਾਂ ਦੇ ਸ਼ੌਕੀਨ ਬੈਠੇ ਹੋ ਮਾਸ਼ਾਅੱਲਾ ਜੀ ਰਾਂਝਾ ਡੇਰੀ ਫਾਰਮ ਸਾਡੇ ਉਹਨਾਂ ਫਾਰਮਰਾਂ 'ਚ ਹੁਣ ਇਸ ਟਾਈਮ ਨੰਬਰ ਲੈ ਰਹੇ ਨੇ ਜਿਹੜੇ ਮਾਸ਼ਾਅੱਲਾ ਜੀ ਬਰੀਡਾਂ ਦੇ ਸਿਰਫ ਕੰਮ ਕਰਦੇ ਨੇ ਸ਼ੋਅ ਕੀ ਬਰੀਡਾਂ ਦਾ ਵੇਖੋ ਚਾਰ ਨੇ ਚੰਦ ਦੇ ਦਿਨਾਂ ਚਾਰ ਜਾ ਤੇ ਅੱਠ ਵੀ ਖਿਲਾਰ ਸਕਦੇ ਸੀ ਔਰ ਮੈਨੂੰ ਉਮੀਦ ਹੈ ਕਿ ਇਹਨਾਂ ਦੇ ਬੁੱਲਾਂ ਦੀਆਂ 6-7 ਗਾਵਾਂ ਆ ਜਾਣੀਆਂ ਸੀ ਲੇਕਿਨ ਚਾਰ ਲਿਆਂਦੀਆਂ ਗਈਆਂ ਨੇ ਵਜ੍ਹਾ ਕੀ ਹੈ ਜਿਹੜੇ ਭਰਾ ਰਾਂਝਾ ਡੇਰੀ ਫਾਰਮ ਨੂੰ ਪਿਆਰ ਮੁਹੱਬਤ ਦਿੰਦੇ ਨੇ ਨਾ ਉਹਨਾਂ ਦਾ ਇਹੀ ਖਾਹਿਸ਼ ਹੁੰਦੀ ਹੈ ਕਿ ਰਾਂਝਾ ਡੇਰੀ ਫਾਰਮ ਤੇ ਜਾਣਾ ਤੁਹਾਨੂੰ ਮਾਇੰਡ 'ਚ ਆਉਣਾ ਯਾਰ ਉੱਥੇ 30-35 ਲੀਟਰ ਵਾਲੀ ਗਾਂ ਲੱਭ ਜਾਣੀ ਹੈ ਬਸ ਇਹ ਜ਼ਿਹਨ 'ਚ ਹੋਣਾ ਚਾਹੀਦਾ ਅੱਛੀ ਮਿਆਰੀ ਦਾ ਸ਼ੌਕ ਕਲਾਸ ਤੇ ਕੁਆਲਿਟੀ ਦਾ ਸ਼ੌਕ ਇੱਥੇ 24 ਘੰਟੇ ਦਸਤਿਆਬ ਹੈ ਮੌਕੇ ਤੇ ਆਓ ਆਪਣੀ ਗਾਂ ਤਸੱਲੀਆਂ ਨਾਲ ਵੇਖੋ ਚੈੱਕ ਆਊਟ ਕਰੋ ਤੇ ਫਿਰ ਲੈ ਕੇ ਜਾਓ ਮੈਂ ਫਿਰ ਇੱਕ ਵਾਰੀ ਦੁਹਰਾਵਾਂਗਾ ਸਾਡਾ ਮਕਸਦ ਜਾਨਵਰ ਵਿਖਾਉਣਾ ਹੈ ਜਿਵੇਂ ਅਸੀਂ ਤੁਹਾਨੂੰ ਸਾਹਮਣੇ ਵਿਖਾ ਰਹੇ ਹਾਂ ਡਿਟੇਲਾਂ ਰੇਟ ਸ਼ੇਡ ਬਕੋਲ ਮਾਲਕ ਦੇ ਹੁੰਦੇ ਨੇ ਤੁਸੀਂ ਬਾਰਗੇਨਿੰਗ ਕਰ ਸਕਦੇ ਹੋ ਤੁਹਾਡੇ ਸਾਹਮਣੇ ਨੰਬਰ ਆ ਰਿਹਾ ਹੈ ਨੰਬਰ ਤੇ ਕਾਲ ਕਰੋ ਚਾਚੇ ਨਾਲ ਝਗੜਾ ਕਰੋ ਜਿਹੜੀ ਪਸੰਦ ਆਵੇ ਔਰ ਚਾਚਾ ਮੁਹੱਬਤ ਵਾਲਾ ਬੰਦਾ ਹੈ ਇਨਸ਼ਾਅੱਲਾ ਤੁਹਾਨੂੰ ਖਾਲੀ ਨਹੀਂ ਮੋੜੇਗਾ ਅੱਛੀ ਤੋਂ ਅੱਛੀ ਮਾਸ਼ਾਅੱਲਾ ਜੀ ਚੀਜ਼ ਦੇਵੇਗਾ ਔਰ ਪਿਆਰ ਨਾਲ ਦੇਵੇਗਾ ਚਾਚੂ ਇਸ ਨੇ ਤੇ ਆ ਕੇ ਕਰੀ ਫਿਰ ਦੱਸਿਆ ਖਲੋਣੇ ਮਾਸ਼ਾਅੱਲਾ ਅੱਲਾਹ ਪਾਕ ਬੜੇ ਸੋਹਣਾ ਜਾਨਵਰ ਬਣਾਇਆ ਮਾਸ਼ਾਅੱਲਾ ਅੱਲਾਹ ਪਾਕ ਨੇ ਬਣਾਇਆ ਔਰ ਤੁਹਾਡੇ ਨਸੀਬਾਂ ਦੀ ਵੱਲਾ ਕੀਤਾ ਨਾ ਅਗਲੀਆਂ ਤਾਂ ਨਸੀਬਾਂ ਦੀ ਗੱਲ ਹੈ ਅਸੀਂ ਤੇ ਮਜ਼ਦੂਰੀ ਜਿਹੜੀ ਹੈ ਉਹ ਚਾਹਨੇ ਨਾ ਜਿਹੜਾ ਬਰਾ ਮਜ਼ਦੂਰੀ ਦੇ ਬਸ ਖਲਾਰ ਬੜੇ ਖੁਸ਼ ਹਨ ਇਮਰਾਨ ਖਲਾਰ ਅਗਲੇ ਦੇ ਨਸੀਬਾਂ ਹੀ ਕਰੇ ਹਾਏ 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 ਰਾਂਝਾ ਸਾਹਿਬ ਤੁਹਾਨੂੰ ਇੱਕ ਹੋਰ ਗੱਲ ਦੱਸਾਂ ਜੀ ਆਸਾਂ ਗਾਂ ਜੇ ਦਿਹਾੜੇ ਅਜੇ ਤੱਕ 7-8-10 ਘੜ ਜਾਵੇ ਜੀ ਖਲੋਣੀ ਫਿਰ ਉੱਤੇ ਚੜ ਜਾਣੀ ਹੈ ਮੇਰਾ ਬੜਾ ਪਿੱਛੇ ਲਿਆ ਨਾ ਇਮਰਾਨ ਇੱਧਰ ਲਿਆ ਸਕੂਨ ਨਾਲ ਅੱਗੇ ਕਿਤੇ ਜਾ ਰਹੇ ਹੋ ਯਾਰ ਇੱਥੇ ਗਾਂ ਖਲਾਰੋ ਇੱਥੇ ਲਿਆਓ ਇੱਥੇ ਖਲਾਰ ਦੇ ਰਾਂਝਾ ਸਾਹਿਬ ਦਿਹਾੜੇ 10 ਗਾਂ ਹਲੇ ਮੇਰੇ ਖਿਆਲ ਚ ਕੱਚੀ ਕੱਢਦੀ ਹੈ ਨਾ ਹਰ ਭਾਈ ਨੂੰ ਪਤਾ ਕੱਢਦੀ ਹੈ ਸਾਹਮਣੇ ਕੈਮਰੇ ਦੇ ਜੇ ਰਾਂਝਾ ਸਾਹਿਬ ਮੇਰਾ ਦਿਲ ਉੱਥੇ ਗਾਂ ਨਾ ਖਲਾਰੀਏ ਚਲੋ ਇੱਥੇ ਖਲੋਗੀ ਚਲੋ ਮੈਂ ਕਰਦਾ ਬੱਚੇ ਗਾਂ ਇਹ ਵੇਖ ਬਰੇਕ ਚਮੜੇ ਦਾ ਰਾਜ ਸਾਹਿਬ ਅੱਜ ਨਾ ਇਹਦਾ ਪ੍ਰਿੰਟ ਨਹੀਂ ਪ੍ਰਿੰਟ ਹੈ ਅੱਜ ਦਾ ਪ੍ਰਿੰਟ ਹੀ ਵਿਖਾਣ ਦਿਓ ਕਿਉਂਕਿ ਮੇਰਾ ਨਹੀਂ ਖਿਆਲ ਕਿ ਜਿੱਥੇ ਤੁਸੀਂ ਗੱਲ ਕਰ ਰਹੇ ਹੋ ਇੱਥੇ ਤੱਕ ਇਸ ਗਾਂ ਨੇ ਆਉਣਾ ਇਸ ਗਾਂ ਨੇ ਟੁਰਨੋ ਖਿਆਉਣਾ ਹੈ ਇੱਥੇ ਤੱਕ ਉਹ ਕੋਈ ਸ਼ੱਕ ਨਹੀਂ ਇਹਦੇ ਚ ਕੋਈ ਸ਼ੱਕ ਨਹੀਂ ਮਾਸ਼ਾਅੱਲਾ ਜਿਵੇਂ ਦਾ ਪ੍ਰਿੰਟ ਹੈ ਜਿਹੜੀ ਉਹਦੇ ਕੋਲ ਮੋਢੀ ਸਟਰਕਚਰ ਹੈ ਖੁੱਲੀ ਟੋਰੇ ਕੋਈ ਇਮਰਾਨ ਇੰਜ ਨੂੰ ਫੇਰ ਕੇ ਲਿਆ ਦੋਦੂ ਜੇ ਕੋਈ ਜਾਨਵਰ ਵੇਖੋ ਨਾ ਪੂਰਾ ਇੱਕ ਵਾਰੀ ਤਸੱਲੀਆਂ ਕਰੋ ਕਿ ਉਹਦੇ ਕੋਲ ਵੇਟ ਕੀ ਹੈ ਬੋਡੀ ਸਟਰਕਚਰ ਕੀ ਹੈ ਲੈਗ ਸਕੋਰ ਕੀ ਹੈ ਮਾਸ਼ਾਅੱਲਾ ਐਵੇਂ ਨਹੀਂ ਮੈਂ ਕਹਿੰਦਾ ਕਿ ਰਾਂਝਾ ਡੇਰੀ ਉੱਤੇ ਖਿਲਾਰੀ ਹੈ ਪਰ ਇੱਥੇ ਬਰੀਡ ਤੇ ਫੋਕਸ ਹੈ ਕੁਆਲਿਟੀ ਤੇ ਫੋਕਸ ਹੈ ਰਾਂਝਾ ਸਾਹਿਬ ਜੀ ਗੱਲ ਕਰੋ ਮੁਹੱਬਤਾਂ ਵਾਲੀ ਮੁਹੱਬਤਾਂ ਹੈ ਪਿਆਰ ਦੀ ਗੱਲ ਪਿਆਰ ਦੀ ਜੇ ਕੱਚੀ ਗਾਂ ਹੈ ਇਹਦੀ ਕੀ ਪਿਆਰ ਕਰੇ ਖਿਲਾਰ ਖਿਲਾਰ ਇਹਦੇ ਤਾਂ ਸਤੀ ਕੁਝ ਨਹੀਂ ਨਾ ਦੋਸਤੋ ਜੀ ਇੱਕ ਵਾਰੀ ਤੁਹਾਨੂੰ ਮੈਂ ਪ੍ਰਿੰਟ ਵਿਖਾਵਾਂ ਗਾਂ ਦੀ ਬੋਡੀ ਸਟਰਕਚਰ ਇਹ ਚੀਜ਼ ਸਟ੍ਰੇਟ ਹੱਡੀ ਇਹ ਪੁੱਠਾ ਮਾਸ਼ਾਅੱਲਾ ਜੀ ਲੈਗ ਸਕੋਰ ਫੋਕਸ ਹੋਣਾ ਚਾਹੀਦਾ ਬਰੀਡ ਤੇ ਤੇ ਜੇ ਅਗਰ ਗੱਲ ਕਰੀਏ ਲੈਗ ਸਕੋਰ ਦੀ ਬਾਈ ਦੋਸਤ ਆਖਦੇ ਨੇ ਇਹ ਗਾਂ ਦਾ ਇੱਕ ਸਟਰਕਚਰ ਹੈ ਲੈਗ ਦਾ ਲੈਗ ਸਕੋਰ ਪੂਰਾ ਤੁਸੀਂ ਲੈਗ ਸਕੋਰ ਵੇਖਣਾ ਲੱਤ ਪੂਰੀ ਹੱਟੀ ਹੋਈ ਨਾ ਹੋਵੇ ਮੁੜੀ ਹੋਈ ਨਾ ਹੋਵੇ ਇੰਜ ਨਾ ਹੋਵੇ ਫੁੱਲ ਸਿੱਧੀ ਨਾ ਹੋਵੇ ਗਾਂ ਦਾ ਲੈਗ ਸਕੋਰ ਪੂਰਾ ਪ੍ਰੋਪਰ ਹੋਣਾ ਚਾਹੀਦਾ ਇਹਦੇ ਉੱਤੇ ਪੂਰੀ ਗਾਂ ਦਾ ਵਜ਼ਨ ਹੈ ਇਸ ਲੈਗ ਸਕੋਰਾਂ ਦੇ ਵਜ਼ਨ ਹੈ ਅਡਰ ਦਾ ਵਜ਼ਨ ਹੈ ਦੁੱਧ ਦਾ ਵਜ਼ਨ ਹੈ ਤੇ ਮੇਰੇ ਭਰਾ ਜਿਹੜੇ ਸ਼ੌਕ ਨਾਲ ਵੀਡੀਓਜ਼ ਵੇਖਦੇ ਨੇ ਸਾਡਾ ਕੰਮ ਹੈ ਤੁਹਾਨੂੰ ਦੱਸਣਾ ਮੈਂ ਦੱਸਦਾ ਰਹਿੰਦਾ ਕਈ ਨੂੰ ਨਹੀਂ ਸਮਝ ਆਉਂਦੀ ਲੱਤਾਂ ਦੇ ਉੱਤੇ ਪੂਰੀ ਗਾਂ ਦਾ ਵਜ਼ਨ ਹੈ ਅਗਰ ਲੱਤਾਂ ਸਟਰੋਂਗ ਨੇ ਅਡਰ ਗੋਡਿਆਂ ਦੇ ਉੱਤੇ ਉੱਤੇ ਹੈ ਲਟਕਿਆ ਨਹੀਂ ਕਹਿੰਦਾ ਮੈਂ ਸਭ ਇੱਥੇ ਆਉਣਾ ਤੇਰਾ ਅਡਰ ਗੋਡਿਆਂ ਦੇ ਉੱਤੇ ਉੱਤੇ ਹੈ ਤੇ ਜੇ ਅਗਰ ਉੱਤੇ ਉੱਤੇ ਹੈ ਤਾਂ ਤੁਸੀਂ ਸਮਝੋ ਕਿ ਤੁਸੀਂ 100% ਚੀਜ਼ ਖਰੀਦ ਰਹੇ ਹੋ ਇੰਪੋਰਟੈਂਟ ਬਰੀਡਾਂ ਦੇ ਵਿੱਚ ਜ਼ਿਆਦਾਤਰ ਲੋਕਾਂ ਦਾ ਕਨਸੈਪਟ ਇੰਪੋਰਟੈਂਟ ਤੋਂ ਦੂਰ ਕਿਉਂ ਜਾ ਰਹੇ ਨੇ ਤੀਜੇ ਚੌਥੇ ਸੂਏ ਜਿਸ ਟਾਈਮ ਇੰਪੋਰਟੈਂਟ ਜਾਂਦੀ ਹੈ ਉਹਦਾ ਅਡਰ ਲਟਕ ਜਾਂਦਾ ਹੈ ਯੰਗ ਬਲੱਡ ਜਿਹੜੀ ਵੀ ਗਾਂ ਤੁਸੀਂ ਖਰੀਦ ਰਹੇ ਹੋ ਉਹਦਾ ਅਡਰ ਕੱਸਿਆ ਹੋਏਗਾ ਟਾਈਟ ਹੋਏਗਾ ਜਵਾਨੀ ਦੇ ਵਿੱਚ ਉਹ ਬਿਲਕੁਲ ਮਿਲਕ ਪੀਕ ਤੇ ਹੋਏਗੀ ਅੱਜ ਦੀ ਰਾਂਝਾ ਸਾਹਿਬ ਦੀ ਇਹ ਗਾਂ ਵੇਖ ਕੇ ਦਿਲ ਹੀ ਖੁਸ਼ੀ ਹੋਈ ਹੈ ਔਰ ਅਸੀਂ ਇਹਨਾਂ ਨੂੰ ਅਪਰੀਸ਼ੀਏਟ ਕਰਨੇ ਆ ਆਪਣੀ ਟੀਮ ਦੀ ਤਰਫੋਂ ਵੀਵਰਸ ਦੀ ਤਰਫੋਂ ਕਿ ਮਾਸ਼ਾਅੱਲਾ ਸ਼ੌਕ ਕਰਾਉਂਦੇ ਨੇ ਫਿਰ ਇੰਪੋਰਟੈਂਟ ਫੇਸ ਹੈ ਜ਼ਰਾ ਚੈੱਕ ਕਰੋ ਖੂਬਸੂਰਤ ਚੀਜ਼ ਇਨਸ਼ਾਅੱਲਾ ਤਾਲਾ ਉਮੀਦ ਕਰਨਾ ਜਾਨੀ ਬੈਸ ਟੀਵੀ ਦੇ ਵੀਵਰਸ ਨੂੰ ਕਿ ਇੰਜ ਦੇ ਹੀਰੇ ਮੇਰੇ ਫਾਰਮਰ ਜ਼ਿੰਦਾਬਾਦ ਨੇ ਮਾਸ਼ਾਅੱਲਾ ਇੱਕ ਤੋਂ ਬਾਅਦ ਅੱਗੇ ਇੱਕ ਸ਼ੌਕ ਕਰਾ ਰਹੇ ਨੇ ਕੰਪੀਟੀਸ਼ਨ ਕਰ ਰਹੇ ਨੇ ਮਾਸ਼ਾਅੱਲਾ ਕੰਪੀਟੀਸ਼ਨ ਮੈਂ ਇਸ ਲਈ ਨਹੀਂ ਕਹਿੰਦਾ ਕਿ ਕੋਈ ਇਨਾਮਾਤ ਲੱਗੇ ਨੇ ਨਹੀਂ ਉਹਨਾਂ ਦਾ ਮਿਆਰ ਹੈ ਮਿਆਰ ਲਿਆਉਣਾ ਇਹਨਾਂ ਦਾ ਸ਼ੌਕ ਹੈ ਕੁਆਲਿਟੀ ਵਿਖਾਉਣਾ ਤੇ ਮੈਂ ਇੱਕ ਅੱਲਾ ਪਾਕ ਬੇਨਿਆਜ਼ ਹੈ ਕੋਈ ਮੇਰੀ ਇਤਨੀ ਔਕਾਤ ਨਹੀਂ ਹੈਸੀਅਤ ਨਹੀਂ ਕਿ ਮੈਂ ਇਹਦੇ ਹੀਰਿਆਂ ਦਾ ਸ਼ੌਕ ਕਰਾਉਂਦਾ ਅੱਲਾ ਪਾਕ ਨੇ ਚੁਣਿਆ ਪਤਾ ਨਹੀਂ ਕਿਤਨੀ ਕਿਤਨੀ ਐਫਰਟ ਕਰਕੇ ਤੱਕ ਪਹੁੰਚਿਆ ਵਾ ਇਹ ਅੱਲਾ ਪਾਕ ਜਾਣਦਾ ਲੇਕਿਨ ਅੱਜ ਤੇ ਖਲੋਤਾਂ ਦੇ ਦਿਲ ਹੀ ਖੁਸ਼ੀ ਹੈ ਕਿ ਮਾਸ਼ਾਅੱਲਾ ਮੈਂ ਪਾਕਿਸਤਾਨ 'ਚ ਪਾਕਿਸਤਾਨ ਨੂੰ ਰਿਪ੍ਰਜੈਂਟ ਕਰ ਰਿਹਾ ਪਾਕਿਸਤਾਨ ਪੂਰੀ ਦੁਨੀਆ 'ਚ ਕਰ ਰਿਹਾ
ਤੇ ਪਾਕਿਸਤਾਨ ਦਾ ਨਾਮ ਮਾਸ਼ਾਅੱਲਾ ਜੀ ਕਿਸ ਤਰੀਕੇ ਨਾਲ ਇਸ ਫੀਲਡ ਦੇ ਲਿਹਾਜ਼ ਨਾਲ ਰੋਸ਼ਨ ਕਰ ਰਿਹਾ। ਮੈਂ ਆਪਣੇ ਆਪ ਨੂੰ ਕੋਈ ਏਡਾ ਵੱਡਾ ਨਹੀਂ ਸਮਝਦਾ, ਛੋਟਾ ਜਿਹਾ ਜਿਹਾ ਬੰਦਾ, ਲੇਕਿਨ ਮੈਂ ਕ੍ਰੈਡਿਟ ਦਿਆਂਗਾ ਆਪਣੇ ਫਾਰਮਰ ਨੂੰ ਜਿਹੜੇ ਮੇਰੇ ਫਾਰਮਰ ਇਹੋ ਜਿਹੀਆਂ ਚੀਜ਼ਾਂ ਲਿਆਉਂਦੇ ਨੇ ਤੇ ਮੈਂ ਸ਼ੌਕ ਕਰਾਉਂਦਾ। ਬਾਕੀ ਚੈਨਲਸ ਪੂਰੇ ਪਾਕਿਸਤਾਨ 'ਚ ਨੇ, ਸਾਡੀ ਕੋਈ ਏਡੀ ਹੈ ਕਿ ਅਸੀਂ ਬੜਾ ਇਹ ਕਰ ਰਹੇ ਹਾਂ ਉਹ ਕਰ ਰਹੇ ਨਹੀਂ। ਮੈਂ ਫਿਰ ਵੀ ਆਪਣੇ ਫਾਰਮਰਸ ਨੂੰ ਕ੍ਰੈਡਿਟ ਦਿਆਂਗਾ, ਆਪਣੇ ਵੀਵਰਸ ਨੂੰ ਦਿਆਂਗਾ ਜਿਹੜੇ ਵੇਖਦੇ ਨੇ ਜਾਨੀ ਬਸ ਟੀਵੀ ਤੇ, ਸ਼ੌਕ ਕਰਦੇ ਨੇ। ਔਰ ਕੋਸ਼ਿਸ਼ ਕਰਾਂਗੇ ਤੁਹਾਨੂੰ ਆਪਣੇ ਦੂਜੇ ਚੈਨਲ ਤੇ ਇਨਸ਼ਾਅੱਲਾ ਤਾਲਾ ਗਾਵਾਂ ਦੀ ਬਰੀਡ ਦੇ ਬਾਰੇ, ਉਹਨਾਂ ਦੇ ਐਡਰ ਦੇ ਬਾਰੇ, ਤਾਂ ਕਿ ਜਿਹੜੇ ਨਵੇਂ ਯੰਗ ਆ ਰਹੇ ਹੋ ਇਸ ਫੀਲਡ 'ਚ ਆਓ ਤੇ ਕੀ ਕੁਝ ਸੋਚਣਾ ਚਾਹੀਦਾ। ਰਾਜਾ ਸਾਹਿਬ ਦਾ ਤਸ਼ਰੀਫ ਲਿਆਓ ਜੀ ਜਨਾਬ, ਆਖਰੀ ਜਾਨਵਰ ਹੈ ਆਖਰੀ ਜਾਨਵਰ ਤੇ ਗਾਂ ਤੁਸੀਂ ਦਿਲ ਗੁਰਦੁਆਰਾ ਜੀ ਦਾ ਹੈ, ਦਿਲ ਗੁਰਦੇ ਵਾਲੀ ਗਾਂ ਲਈ ਜੇ ਮਾਸ਼ਾਅੱਲਾ ਅੱਜ ਤੱਕ ਕਿਸੇ ਜਾਨਵਰ ਦੇ ਵੀ ਜਦੜ ਦੇ ਤੁਸੀਂ ਵੀਡੀਓ ਨਾਲ ਲੱਗਿਓ ਇਤਨੀ ਤੁਸੀਂ ਤਾਰੀਫ ਨਹੀਂ ਕੀਤੀ। ਤਾਰੀਫ ਸੁਣੇ ਰੱਬ ਦੀ ਉਹ ਸੁਣੋ ਨਾ ਕੀ ਤੁਹਾਡੇ ਦਿਲ ਨੂੰ ਜ਼ਿਆਦਾ ਹੀ ਇਸ ਗਾਂ ਵਾਸਤੇ ਨਹੀਂ। ਮਾਸ਼ਾਅੱਲਾ ਚੀਜ਼ ਅੱਛੀ ਸੀ, ਮੈਂ ਸੋਚਿਆ ਰਾਏ ਸਾਹਿਬ ਵੀਡੀਓ ਵੀ ਸ਼ਾਰਟ ਹੈ, ਖੂਬਸੂਰਤੀ ਹੈ, ਪੂਰਾ ਮਿਆਰ ਹੈ, ਸਾਹਮਣੇ ਖਲੋਤਾ ਹੈ, ਕਿਉਂ ਨਾ ਬ੍ਰਾਹਮਣ ਦਾ ਵੀ ਤੁਹਾਡਾ ਦਿਲ ਬੜਾ ਇਸ ਗਾਂ ਤੇ ਰਾਜ਼ੀ ਤੇ ਮਾਸ਼ਾਅੱਲਾ ਮੁਹੱਬਤਾਂ ਕਰੋ ਕੀ ਸਾਹਿਬ ਬ੍ਰਾਹਮਣ ਨੂੰ ਪਿਆਰ ਨਾਲ ਜੈਜ਼ ਜੈਜ਼ ਜਿਹੜੇ ਬ੍ਰਾ ਵੀਵਰਸ ਵੇਖਦੇ ਪਏ ਨੇ ਸ਼ੌਕੀਆ ਚੀਜ਼ਾਂ ਨੇ, ਵੇਖੋ ਇਹ ਸ਼ੌਕੀਆ ਨੇ ਚੰਦ ਦੇ ਦਿੱਤੀ ਜਾ ਤੇ ਮੈਂ ਅੱਜ ਵੀ ਬ੍ਰਾਹਮਣ ਨੂੰ ਰਿਕਾਰਡ ਰੱਖਦਾ ਪਿਆ ਚਾਰ ਦੀ ਜਾ ਤੇ ਤੁਸੀਂ ਇਹਨਾਂ ਪੈਸਿਆਂ 'ਚ 6-7 ਵੀ ਲੈ ਸਕਦੇ ਸੀ, ਬਿਲਕੁਲ ਲੈ ਸਕਦੇ ਸੀ, ਲੈ ਸਕਦੇ ਕੀ ਮਤਲਬ ਲਾਇਕ ਵੀ ਕੀਤਾ ਹੋਣਾ, ਸ਼ੇਅਰ ਵੀ ਕੀਤਾ ਹੋਣਾ, ਮੈਨੂੰ ਪੂਰਾ ਯਕੀਨ ਹੈ ਜਿਹੜੇ ਬਰਾਦ ਨਵੇਂ ਚੈਨਲ ਤੇ ਉਹ ਸਬਸਕ੍ਰਾਈਬ ਵੀ ਕਰ ਦਿੱਤਾ ਹੋਣਾ। ਰਾਜਾ ਸਾਹਿਬ ਨੇ ਰੇਟ ਹਿਡਨ ਕਰ ਦਿੱਤਾ ਇਸ ਗਾਂ ਦਾ, ਸਾਡੀ ਰਿਕੁਐਸਟ ਵੀ ਸੀ, ਸਾਡਾ ਭਰਪੂਰ ਕੋਸ਼ਿਸ਼ ਵੀ ਸੀ ਤੇ ਕਿ ਰੇਟ ਲੱਗਦਾ, ਲੇਕਿਨ ਉਹ ਇਹ ਕਹਿ ਰਹੇ ਨੇ ਕਿ ਜਿਸ ਬਰਾਂ ਨੂੰ ਇਹ ਪ੍ਰਿੰਟ ਇਹ ਗਾਂ ਪਸੰਦ ਆ ਜਾਵੇ, ਸਾਰਿਆਂ ਦਾ ਰੇਟ ਲੱਗ ਗਿਆ, ਗਰਲੈਂਡੋ ਦਾ ਵੀ ਲੱਗ ਗਿਆ, ਸਾਰਿਆਂ ਦਾ ਲੱਗ ਗਿਆ, ਤੇ ਕੋਸ਼ਿਸ਼ ਕਰਿਓ ਮੌਕੇ ਤੇ ਆ ਕੇ ਇੱਕ ਵਾਰੀ ਜਾਨਵਰ ਵੇਖੋ, ਮੇਰੀ ਕੋਈ ਗੱਲ ਤੇ ਤੁਸੀਂ ਪੂਰਾ ਯਕੀਨ ਨਾ ਬੇਸ਼ੱਕ ਕਰੋ, ਸਕੂਨ ਨਾਲ ਆ ਕੇ ਇੱਕ ਵਾਰੀ ਜਾਨਵਰ ਵੇਖੋ। ਮੈਂ ਉਮੀਦ ਨਾਲ ਗਰੰਟੀ ਨਾਲ ਇਹ ਗੱਲ ਕਰਨਾ, ਜਿਹੜਾ ਬਰਾ ਮੌਕੇ ਤੇ ਆ ਕੇ ਸ਼ਹਿਜ਼ਾਦੀ ਵੇਖੇਗਾ, ਜਿਹੜੇ ਸ਼ਕੀਨ ਬੈਠੇ ਹੋ ਨਾ, ਜਿਸ ਨੇ ਇਸ ਨੂੰ ਆ ਕੇ ਇੱਕ ਵਾਰੀ ਆਪਣੀ ਅੱਖਾਂ ਨਾਲ ਵੇਖ ਲੈਣਾ ਨਾ, ਇਨਸ਼ਾਅੱਲਾ ਤਾਲਾ ਛੱਡ ਕੇ ਨਹੀਂ ਜਾਣ ਲੱਗਾ, ਔਰ ਇਹ ਛੱਡ ਕੇ ਜਾਣ ਦੇਵੇਗੀ ਵੀ ਨਹੀਂ। ਅੱਲਾ ਹਾਫਿਜ਼ ਦੋਸਤੋ, ਪਾਕਿਸਤਾਨ ਰਾਏ ਸਾਹਿਬ, ਰਾਏ ਦਾ ਪਾਕਿਸਤਾਨ ਜ਼ਿੰਦਾਬਾਦ।